हेलो जी, सत श्री अकाल। मैं तुहाडा जस सिद्धू। दसण दी तां लोड़ ही नहीं कि नैना देवी जी ने चढ़ाई होई है, किधरली तैयारी होगी। ठीक है, जिस दिन का इंतजार सी जी, बहुत थोड़ी वेट कराई सारिआं दी। सो अज उह दिन आ गया ते साली साहिबा दी मैरिज ते जा रहे हां असीं हुण। ठीक है, पहला तां सारे जणे कमेंट करके दसो भी ठीक ठाक लगदे आ। ठीक है, अपनी चढ़ाई ठीक है, ओके आ। ठीक है, ए जुत्ती नहीं आती। ठीक है, तो हम असं जा रहे हैं तकरीबन 3 बजने वाले आ। ठीक है, तो असं जा रहे हैं अज साली की हैगी है जागो, साली साहबा की। ठीक है, तो रात में लावे रौनक पूरी। पहले छाला मारी आते नहीं, मैंने कहते बोलियां बोलियां पा ली, मैं आज चैलेंज आ मनप्रीत ने उत्थे प्रोग्राम से एक अद्धी एक बोली पानी। ठीक है, हरिया हरिया घा ली पा दी भेने तेरे व्याह का गुडे गुडे चा वा कुछ ही उन्हें लाए मगर मैं चक दू है ना। ठीक है बी, ते अज वो दिन आ गया। ठीक है, तो थोड़े ना ब्लॉग कंटिन्यू करते रहेंगे, पार्टा के वीडियो थोड़ा पावे। ठीक है, पूरी मैरिज थोड़ा दिखावे कि इंजॉय करते हैं की होंगे उ है ना। हरेक एक्टिविटी असी आपके कैमरे के कैद करा। ठीक है, चलो आओ थानू पहला झलकी मराने अपनी ड्रैस की। ठीक है, पहला मनप्रीत की ड्रैस, फिर ऐश की, थर्ड दे मेरी बारी। ठीक है, सारे जने वीडियो एंड तक जरूर देखियो, इंटरेस्टिंग व्लॉग होने वाले सारे। ओके भाई, ठीक है, तो मैं भी एनका लाना, गर्मी होने लग गई। ठीक है, चलो आओ फिर। कौन सुना लादा? मैं तो बकरियां कर दूँ। ठीक है, चलो आओ फिर, सब स्टैंड चेंज कर लें, तू आओ वाला स्टैंड ला के, फिर तो करते हैं कंटिन्यू ब्लॉग। लो जी, ते साढ़े सैंपल जी कपड़े पाए हुए, क्योंकि अज जागो रात नूं आ। ये तो सिर्फ जिहड़े असीं कपड़े पाए हुए इस टाइम, तो यह सिर्फ असीं उत्थे एंट्री वगैरह जिहड़ी करनी आ उदों वास्ते पाए हुए आ। रात नूं मैं कुर्ता पजामा ही पाउणा, मनप्रीत ने शायद होर चीज़ करना होगा, होर करना की पाउणा। ठीक है, तो रात नूं फिर थोड़ा कंफर्टेबल बंदा हुंदा कि है ना, प्रोग्राम करना उत्थे नचदिआं नूं गर्मी वगैरह आउंदी आ। फिर हुण थोड़ी जी फॉर्मल पा के चलिया मैं। ओके, मेरे फॉर्मल कपड़े पाए हुए इस टाइम। ठीक है, तो बाकी
चलो आओ फिर थोड़े न करते हैं ब्लॉग कंटिन्यू। ठीक है ठीक है, तो लेने शॉर्ट कुछ ऐश दे कुछ मनप्रीत दे। ठीक है, तो बेबे बापू हुणी आओ बैठे आ बोर्ड के थले। एक बोली याद आ गई बोर्ड के थले, वारी वारसी खटन गया सी, खट के लिया छले गिद्धा छड़िया का पैंदा बोर्ड के थले। आओ बोर्ड थले बैठे बापू ने। ठीक है, बठू ब्याहे हो रहे आ छड़े नहीं है। ठीक है, पर बोली याद आ जाती कदों भी कोई एक्टिविटी इदा की होंगी आ, इदा का माहौल सामने आता कि बोली याद आते। असी एक बार मैं याद असी गए हुए थे घूमन साडा पिंड ही है ना मनप्रीत, साडा पिंड घूमन गए हुए थे। उत्थे पंजाबी विरासत के नाल रलिया मलिया इन ज्यादा चीज़ा सी, बहुत उत्थे इदा दियां चीज़ा। तो जद कि मैंने पंजाबी बोलियां थोड़ा पता है पंजाबी कल्चर उत्तरे बनिया होंगे है ना, मैं किसी भी चीज़ को देखता सीगा हो हरेक चीज़ को देख के मैं बोली याद आ जाती सी कि कुजा की आर की उत्थे हाल पंजालियां फलाना धोका कि कुछ हों है ना। हरेक चीज़ों देख के अपना मेरे दिमाग च बोली आँदी सी, जिदा मैं हम बोर्ड में देख के तुम बोली सुनाई है। ठीक है, बोलियां तुम सुनावे। ठीक है, तो इंजॉय करके आवेंगे पूरा फुल। ठीक है, प्रोग्राम मेरे तुम बहुत देखे आ, सारे ने बहुत प्यार किया, बट ये वाला प्रोग्राम जिहड़ा इत्थे मैं प्रोग्राम कर नहीं चलिया, इत्थे मैं प्रोग्राम इंजॉय कर चलिया। ठीक है, तो इंजॉय करना आप सारे रल के, जिन्ना मेरा परिवार मेरे ना जुड़े हुए हो सारू बहुत बहुत प्यार। लव यू अभय जट्टो, इदा ही नज़ारा लिया था प्यार वाला। ठीक है, तो उधरों यूट्यूब भी लखा रुपया चाके मगर मगर तुरै फिरदा। ठीक है, हम मनप्रीत दो अपने मन के हाव भाव शेयर करे थोड़े ना। दो दिन तैयारी कर दो महीने हो गए। ठीक है, चलो आओ तुम ऐश भी दिखा। ऐश भी अपनी गड्डी से सवार हो गई है। हो गया नूना काका बन गया।
ਹਾਂਜੀ ਐਸ਼ ਅਸੀਂ ਪਹੁੰਚ ਗਏ ਆ ਮੋਗੇ। ਕੀ ਹੋ ਗਿਆ ਅੱਜ ਆਪਣੇ ਨਾਲ, ਹੈਪਨ ਕੀ ਹੋ ਗਿਆ ਅੱਜ ਇੱਥੇ ਐਸ਼? ਕੀ ਹੈਪਨ ਹੋ ਗਿਆ ਅੱਜ? ਤਿਆਰੀ ਦੇ ਵਿਚ, ਸਾਲੀ ਦੇ ਵਿਆਹ ਦੇ ਜਾਗੋ ਦੀ ਖੁਸ਼ੀ ਦੇ ਵਿਚ ਐਸ਼ ਦਾ ਸਿਪਰ ਹੀ ਭੁੱਲ ਗਏ ਘਰੇ, ਠੀਕ ਆ, ਤੇ ਜਿਹਦੇ ਵਿਚ ਐਸ਼ ਦੀ ਜਾਨ ਵਸਦੀ ਆ ਓਹਦੇ ਬਿਨਾ ਐਸ਼ ਅਸੀਂ ਆਪਣੇ ਫੋਨ ਦੇ ਚਾਰ ਸਿਪਰ ਨਹੀਂ ਲੈਣਾ ਮੇਰੇ ਕੋਲ ਹੈਗਾ। ਮੈਂ ਵੀ ਆਪਦੇ ਫੋਨ ਦਾ ਚਾਰਜਰ ਚੱਕ ਲਿਆ, ਮਨਪ੍ਰੀਤ ਨੇ ਵੀ ਚੱਕ ਲਿਆ, ਐਸ਼ ਦਾ ਚਾਰਜਰ ਰਹਿ ਗਿਆ ਸਿਪਰੇ ਦਾ ਕਿਉਂਕਿ ਓਹਦੇ ਨਾਲ ਚਾਰਜ ਹੁੰਦੀ ਆ। ਐਸ਼ ਪਹਿਲਾਂ ਤੁਸੀਂ ਦੱਸੋ ਸਾਡਾ ਬੇਬੀ ਕਿਵੇਂ ਲੱਗਿਆ? ਸਿਪਰ ਦੁੱਧ ਪਾਇਆ ਵਿਚ ਰਹਿ ਗਿਆ ਤੇ ਤੁਰ ਲੱਗੇ, ਸਮਾਨ ਕਾਫੀ ਰੱਖਣਾ ਸੀ, ਸਿਪਰ ਰਹਿ ਗਿਆ ਸਾਡਾ ਤੇ ਫਿਰ ਅਸੀਂ ਕਹਿੰਦੇ ਮੋਗਿਓ ਪਿੰਡ ਥੋੜੀ ਜਾਵਾਂਗੇ ਹਨਾ, ਅਸੀਂ ਇੱਥੇ ਨਵਾਂ ਹੀ ਲੈ ਲੈਂਦੇ ਆ। ਬਟ ਇਹਦੇ ਮੂੰਹ ਲੱਗਿਆ ਹੋਇਆ ਸੀ ਸਿਪਰ, ਇਹ ਹੋਰ ਫੜਦੀ ਨੀ ਹੁੰਦੀ, ਇਹਨੂੰ ਵੜਿਆ ਵੜਿਉ ਕਿ ਨਵਾਂ ਦਵਾਉਣਾ ਇਹਨੂੰ ਕਹਿੰਦੇ ਆ, ਤਾਂ ਉਹ ਬਦਲਿਆ ਨੀ। ਜਦੋਂ ਪਹਿਲੀ ਵਾਰ ਇਹਨੇ ਦੁੱਧ ਪੀਤਾ ਸੀਗਾ ਉਸੇ ਸਿਪਰ ਚ ਪੀਤਾ ਸੀਗਾ, ਇਹਦਾ ਹੱਥ ਲੱਗਾ ਗਿਆ, ਉਹਦੀ ਥੋੜੀ ਨਿੱਪਲ ਥੋੜੀ ਲੰਬੀ ਆ ਤੇ ਹੁਣ ਤੱਕ ਇਹ ਹੋਰ ਚ ਕੋਈ ਨਾ ਗਲਾਸ ਚ ਪੀਂਦੀ ਸਿਪਰ ਚ ਪੈਂਦੀ ਆ, ਠੀਕ ਆ ਜੀ। ਤੇ ਹੁਣ ਸਿਪਰ ਦੇਖੋ, ਹੁਣ ਨਵਾਂ ਲੈਣ ਲੱਗੇ, ਇਹਦੇ ਵਾਸਤੇ ਡਾਕਟਰ ਦੇ ਖੜੇ ਆ ਇੱਥੇ ਪਰੇ, ਠੀਕ ਆ, ਉਹਦੇ ਹੁਣ ਲੈ ਕੇ ਆਉਣੇ ਵਧੀਆ ਸਿਪਰ, ਠੀਕ ਆ। ਤੇ ਦੇਖੋ ਪਤਾ ਨੀ ਕੀ ਕਰਨਾ, ਰਾਤ ਨੂੰ ਕਣੀ ਔਖਾ ਹੀ ਹੋ ਜਾਣਾ, ਇਹ ਨੀ ਹੁੰਦਾ ਪਿੰਡ ਨੂੰ ਭੱਜਣਾ ਪੈਣਾ ਉਹੀ ਪੁਰਾਣਾ ਚੱਕਣ ਵਾਸਤੇ, ਠੀਕ ਆ। ਪਰ ਵੱਡੀ ਹੋ ਗਈ ਸਿਪਰ, ਨਿੱਕਾ ਵਾ ਤੇ ਹੁਣ ਸਾਨੂੰ ਇਹ ਵੱਡਾ ਸੋਹਣਾ ਲੈਣੇ ਇਹਦੇ ਵਾਸਤੇ, ਠੀਕ ਆ। ਚਲੋ ਆਓ ਫਿਰ ਨਾਲੇ ਗੱਲਾਂ ਕਰਦੇ ਆ, ਨਾਲੇ ਸਿਪਰ ਲੈ ਲੈਂਦੇ ਆ, ਨਾਲੇ ਤੁਹਾਨੂੰ ਵਿਆਹ ਵਿਖਾਉਣੇ ਆ ਜੋ। ਹਾਂਜੀ ਫ੍ਰੈਂਡਸ, ਅਸੀਂ ਹਜੇ ਪਹੁੰਚੇ ਨੀ ਰਸਤੇ 'ਚ, ਅੜ ਅੜ ਕੇ ਜਾਂਦੇ ਆ। ਮਾਮਾ ਜੀ ਦੇ ਲੜਕੇ ਨਾਲ ਜਾਣਾ ਸੀਗਾ, ਉਹਨੂੰ ਲੈਣ ਆਏ ਹੋਏ ਸੀ ਇੱਥੇ, ਠੀਕ ਆ। ਇੱਧਰ ਵੀ ਟਿੱਕੇ ਟੁੱਕੇ ਲਾ ਲਏ ਆ, ਸਹੀ ਆ। ਹੁਣ ਸਿੱਧਾ ਜਾ ਕੇ ਪਹਿਲਾਂ ਅਡਵਾਂਸ ਜਾਣਾ ਸੀ, ਸਿੱਧੀ ਐਂਟਰੀ ਹੋਊਗੀ ਤੇ ਐਂਟਰੀ ਕਰਨੀ ਆ ਸਿੱਧੀ ਜਾ ਕੇ, ਨਾਨਕਾ ਮੇਲ ਜਾਊਗਾ। ਅਸੀਂ ਵੀ ਨਾਨਕਾ ਮੇਲ ਦੇ ਵਿੱਚ ਆ, ਜਸ ਵੀ ਨਾਨਕਾ ਮੇਲ 'ਚ ਆ, ਮਨਪ੍ਰੀਤ ਵੀ ਨਾਨਕਾ ਮੇਲ 'ਚ ਆ, ਠੀਕ ਆ। ਦਾਦਕਾ ਮੇਲ ਨੂੰ ਪਤਾ ਕਿ ਸਾਡਾ ਕੋਈ ਮੇਲ ਤਾਂ ਹੈ ਨਹੀਂ ਇਹਨਾਂ ਨਾਲ, ਠੀਕ ਆ। ਇਸ ਕਰਕੇ ਦਾਦਕਾ ਮੇਲ ਵਿਚਾਰੇ ਥੋੜ੍ਹਾ ਜਿਹਾ ਉਹਨਾਂ ਦਾ ਹਾਵ ਭਾਵ ਥੋੜ੍ਹੇ ਜਿਹੇ ਹੋਣਗੇ, ਵਲਵਲੇ ਵਧਾ ਉੱਠਦੇ ਹੋਣਗੇ ਯਾਰ, ਕੀ ਬਣੂ ਹਨਾ। ਪਰ ਕੋਈ ਗੱਲ ਨਹੀਂ, ਮੈਨੂੰ ਤਾਂ ਦੋਨੇ ਇੱਕੋ ਜਿਹੇ ਆ ਹਨਾ, ਕਿਉਂਕਿ ਉੱਧਰਲੇ ਰਿਸ਼ਤੇਦਾਰ ਅਤੇ ਇੱਧਰਲੇ ਰਿਸ਼ਤੇਦਾਰ, ਮੈਂ ਸਾਂਝਾ ਬੰਦਾ, ਠੀਕ ਆ। ਆਪਾਂ ਬੰਦਾ ਜੋ ਉਹੀ ਢਾਉਣਾ ਜਿਹੜਾ ਜ਼ਿਆਦਾ ਵੜਕਦਾ ਹੋਇਆ, ਅਤੇ ਆਪਾਂ ਇਹ ਨਹੀਂ ਦੇਖਣਾ ਕਿ ਨਾਨਕੇ ਜ਼ਿਆਦਾ ਨਾਨਕਿਆਂ ਦਾ ਪੱਕ ਲੈਣਾ ਕਿ ਦਾਦਕਿਆਂ ਦਾ ਪੱਕ ਲੈਣਾ, ਠੀਕ ਆ। ਜਿਹੜੀ ਧਿਰ ਦੱਬਦੀ ਹੋਈ ਆਪਾਂ ਉਹਨਾਂ ਲਈ ਹੋ ਜਾਣਾ, ਠੀਕ ਆ, ਸਹੀ ਆ, ਓਕੇ। ਸਾਨੂੰ ਥੋੜ੍ਹਾ ਜਿਹਾ ਇੱਕ ਟੈਨਸ਼ਨ ਪੈ ਗਈ ਸੀ ਯਾਰ ਸਾਡਾ ਨਾ ਢੋਲ ਵਾਲਾ, ਅੱਜ ਥੋੜ੍ਹਾ ਜਿਹਾ ਜਿਹੜੇ ਬੰਦੇ ਨੇ ਰਾਤ ਨੂੰ ਜਾਗੋ ਦਾ ਪ੍ਰੋਗਰਾਮ 'ਤੇ ਆਉਣਾ ਸੀਗਾ, ਢੋਲ ਵਾਲੇ ਦਾ ਥੋੜ੍ਹਾ ਜਿਹਾ ਮੌਕੇ 'ਤੇ ਕੰਮ ਖਰਾਬ ਹੋ ਗਿਆ ਸੀਗਾ, ਥੋੜ੍ਹੀ ਟੈਨਸ਼ਨ ਪੈ ਗਈ ਸੀ ਕਿ ਯਾਰ ਖੜੇ ਪੈਰ ਢੋਲ ਬੰਦੇ ਦਾ, ਢੋਲ ਤੋਂ ਬਿਨਾਂ ਤੁਹਾਨੂੰ ਪਤਾ ਕਾਹਦਾ ਵਿਆਹ ਹੁੰਦਾ ਯਾਰ ਹਨਾ। ਅਤੇ ਢੋਲ ਵਾਲਾ ਫਿਰ ਕਿਤੇ ਪ੍ਰੋਗਰਾਮ 'ਤੇ ਜਿਹਨੇ ਮੁੜਨਾ ਸੀ ਉਹਨੂੰ ਉੱਥੋਂ ਮੁੜਨ ਹੀ ਨਹੀਂ ਦਿੱਤਾ ਗਿਆ, ਅਤੇ ਢੋਲ ਵਾਲਾ ਖੜੇ ਪੈਰ ਨਵਾਂ ਅਰੇਂਜ ਕੀਤਾ, ਠੀਕ ਆ। ਅਤੇ ਚਲੋ ਕੋਈ ਨਹੀਂ, ਜਿਹੜਾ ਕੋਈ ਹੁੰਦਾ ਹੋ ਕੇ ਰਹਿੰਦਾ, ਬਾਕੀ ਜਿਹੜਾ ਟੀਮ ਵਰਕ ਹੁੰਦਾ ਟੀਮ ਵਰਕ ਹੀ ਹੁੰਦਾ, ਜਿੰਨਾ ਚਿਰ ਬੰਦੇ ਸਾਰੇ ਇਕੱਠੇ ਨਹੀਂ ਨਾ ਹੁੰਦੇ ਉਹਨਾਂ ਚਿਰ ਦਿਲ ਐਂ ਕਰਦਾ ਰਹਿੰਦਾ, ਪਤਾ ਨਹੀਂ ਕਿਹਨੇ ਮੌਕੇ 'ਤੇ ਕਿੱਧਰ ਨੂੰ ਭੱਜ ਜਾਣਾ, ਸਹੀ ਹੈ ਨਾ। ਓਕੇ, ਕਿਉਂਕਿ ਫਿਰ ਜਾਗੋ ਸੋਹਣੀ ਲੱਗਦੀ ਆ ਕਿਸੇ ਟੀਮ ਵਰਕ ਨਾ ਕੀਤੀ ਹੋਵੇ ਹੈ ਨਾ। ਓਕੇ, ਆਪਾਂ ਤਾਂ ਇੰਜੋਏ ਕਰਨਾ ਜੇ ਆਪਾਂ ਕੁਛ ਨਹੀਂ ਕਰਨਾ, ਠੀਕ ਹੈ ਨਾ। ਓਕੇ, ਆਪਾਂ ਇੰਜੋਏ ਕਰਨਾ, ਹਾਂ ਨਹੀਂ ਤੇ ਬੋਲੀਆਂ ਕਿਹਨੇ ਪਾਉਣੀਆਂ ਪਾਉਣੀਆਂ, ਮਨਪ੍ਰੀਤ ਦੀਆਂ ਬੋਲੀਆਂ ਸੁਣਨੀਆਂ, ਮੇਰੀ ਕਹਿੰਦੀ ਬਹੁਤ ਦੇਖ ਬੋਲੀ ਪਾ ਦੀ ਪਰ ਮੈਨੂੰ ਆਉਂਦੀਆਂ ਨੀ, ਮੈਂ ਪਾਉਂ ਕਿੱਦਾਂ, ਲੜਨ ਨੂੰ ਤਾਂ ਦਸ ਜਾਣੇ ਹੁਣ, ਇੱਕ ਪਾਸੇ ਇਕੱਲੀ ਬਹੁਤ ਲੜਾਈ ਦੀ ਪੰਡ, ਸਹੀ ਆ। ਮੇਰੇ ਸਾਹ ਨਹੀਂ ਹੁਣ ਵਧੀਆ ਤੁਸੀਂ ਹੈਗੇ, ਹੁਣ ਰਾਤ ਤਾਈਂ ਇਹੀ ਪਾਈ ਰੱਖੋ ਸੋਹਣੇ ਲੱਗਦੇ ਆ, ਦੇਖ ਕੇ ਨਾ ਸੋਹਣਾ ਦਾਲ ਸੂਟ ਪਾਇਆ ਕਿਵੇਂ ਲੱਗਦਾ ਨਾ। ਨਹੀਂ ਮੈਂ ਰਾਤ ਨੂੰ ਚੇਂਜ ਕਰੂੰਗੀ। ਕਿਉਂ ਚੇਂਜ ਕਰੇਂਗੀ? ਦੂਸਰਾ ਸੂਟ ਪਾਉਂਗੀ ਨਾ ਮੈਂ। ਆਹ ਕਿੰਨੇ ਦੀ ਲੈ ਦੇ? ਤਾਂ ਮੈਂ ਹੀ ਲੈ ਕੇ ਦਿੱਤੀ ਗੱਲ, ਮੇਰੀ ਤਾਂ ਦੱਸਾਂ ਕਿੰਨੇ ਦੀ ਲੈ ਦੇ? ਉੱਚੀ ਤੇ ਫਿਰ ਮੈਨੂੰ ਕਹਿੰਦੇ ਚੱਲ ਠੀਕ, ਆਵਾਜ਼ ਹੀ ਨਹੀਂ ਆਉਂਦੀ ਤੇ ਆ ਲਿਆ ਕੇ ਦਿੱਤੀ ਆ। ਮੈਂ ਪੁੱਛਿਆ ਕਿੰਨੇ ਦੀ ਆ, ਕਿੰਨੇ ਕਿਹਾ ਸੀ 65। ਇਹ ਫਿਰ ਜਦੋਂ ਇਹ ਸਿਵਾਨ ਨੂੰ ਹੱਥ ਪਾਉਂਦੀ ਬਹੁਤੀ ਮਹਿੰਗੇ ਨੂੰ, ਇਹ ਮੇਰੇ ਨਾਲ ਹੈਣੀ ਸੀ। ਦੇਖੋ ਧਿਆਨ ਨਾਲ ਕਿੰਨੀ ਉੱਤਰ ਗਈ ਇੱਥੋਂ, ਇਹ ਮੇਰੇ ਨਾਲ ਹੈਣੀ ਸੀ, ਮੈਨੂੰ ਕਹਿੰਦੇ ਨੇਲ ਪੇਂਟ ਲਿਆ ਦੀ, ਮੈਨੂੰ ਮਜੰਟਾ ਇੱਕ ਪਿੰਕ ਗਿਆ ਸੀ ਚਾਹੀਦਾ ਨਾ,
ਠੀਕ ਆ ਆਪਾਂ ਲੈ ਆਦੀ ਫਿਰ ਆਪਣੇ ਹਿਸਾਬ ਨਾਲ ਦੇਖ ਮਾੜੀ ਲੱਗਦੀ ਹੁਣ ਮੈਂ ਐਸ਼ ਵਾਸਤੇ ਸੁਈਆਂ ਲੈਣ ਲਈ ਚਾਹਦੀ ਪਈ ਸੀ ਮੇਰੇ ਨਾਲ ਕਿ ਪੈਸੇ ਦੇ ਦੋ ਮੈਨੂੰ 100 ਰੁਪਏ ਦਿੰਦੇ 500 ਲੈ ਕੇ ਬਸ ਐਵੇਂ ਪੈਸੇ ਖਰਾਬ ਕਰੀ ਜਾਣੇ ਹਾਂ ਉਹਨੇ ਲਾ ਕੇ ਸੱਟ ਦੇਣੀ ਕਰੇ ਇਹ ਦੇਖੋ ਮਾੜੀ ਲੱਗਦੀ ਬਈ ਸਾਰੇ ਜਣੇ ਠੀਕ ਆ ਇਹੀ ਜੇ 500 ਵਾਲੀ ਨੇ ਵੀ ਰੰਗ ਇਹੋ ਜਿਹਾ ਹੋਣਾ ਸੀ ਤੇ ਆਪਾਂ 60 ਵਾਲੀ ਨਾਲ ਰੰਗ ਇਹ ਜਿਹਾ ਲਿਆ ਤਾ ਠੀਕ ਆ ਚਲੋ ਕੋਈ ਗੱਲ ਨਹੀਂ ਹੁਣ ਅਸੀਂ ਲੇਟ ਹੋਈ ਜਾਂਦੇ ਬਈ ਠੀਕ ਆ ਤੇ ਅਗਲੇ ਪਾਰਟ ਦੇ ਵਿੱਚ ਸਾਰੇ ਜਣੇ ਜ਼ਰੂਰ ਦੇਖਿਓ ਕਿ ਆਪਾਂ ਹੁਣ ਅਗਲਾ ਪਾਰਟ ਦੇ ਵਿੱਚ ਸਾਰੇ ਵਲੌਗ ਸ਼ੂਟ ਕਰਾਂਗੇ ਪਾਰਟਾਂ ਦੇ ਵਿੱਚ ਠੀਕ ਆ ਇੱਕ ਵਲੌਗ ਆਪਾਂ ਇੰਨਾ ਵੱਡਾ ਹੋ ਗਿਆ ਤਾਂ ਫਿਰ ਉਹ ਗੱਲ ਨਹੀਂ ਬਣਨੀ ਠੀਕ ਆ ਮੈਂ ਤਾਂ ਮੇਰਾ ਤਾਂ ਟੈਨ ਫੇਰ ਨਹੀਂ ਮੂੰਹ ਤੋਂ ਗਈ ਮੇਰਾ ਰੰਗ ਫੇਰ ਕਾਲਾ ਹੋ ਗਿਆ 200 ਰੁਪਈਆ ਮੇਰਾ ਖਰਾਬ ਕਰਾਤਾ ਮੂੰਹ ਤੇ ਪਤਾ ਨਹੀਂ ਮੇਰੇ ਕੀ ਮਲਾਇਆ ਇਹਨੇ ਲੈ ਕੇ ਇੱਥੋਂ ਕਹਿੰਦੀ ਮੇਰਾ ਟੈਨ ਲੈ ਜਾਂਦੀ ਆ ਉਹ ਮੈਂ ਕਿਹਾ ਸਾਡੀ ਜੱਟਾਂ ਦੀ ਟੈਨ ਨਹੀਂ ਮੈਂ ਕਿਹਾ ਸਾਡੀ ਜੱਟਾਂ ਦੀ ਟੈਨ ਨਹੀਂ ਲੈਂਦੀ ਤਾਂ ਨਾਲ ਹੀ ਜਾਊ ਸਹੀ ਹੈ ਨਾ ਕਿਉਂਕਿ ਯਾਰ ਧੁੱਪੇ ਧੱਪੇ ਫਿਰਦੇ ਰਹਿੰਦੇ ਰੰਗ ਮੇਰਾ ਬਹੁਤ ਗੋਰਾ ਇਹਦੇ ਨਾਲ ਵੀ ਗੋਰਾ ਪਰ ਧੁੱਪ ਕੇ ਆਉਣ ਨਾ ਹੋਇਆ ਇਹਨੂੰ ਐਂ ਹੋ ਗਿਆ ਕਿ ਮੈਂ ਸ਼ਾਇਦ ਗੋਰਾ ਕਰ ਲੂੰਗੀ ਪਰ ਕਿੱਥੇ ਬਈ ਇਹ ਚੀਜ਼ਾਂ ਕਿੱਥੇ ਜਾਂਦੀਆਂ ਜਿਹੜੀਆਂ ਬਲੱਡ ਚ ਹੋਣ ਸਹੀ ਆ ਚਲੋ ਬਾਈ ਲਵ ਯੂ ਆਲ ਸਾਰਿਆਂ ਨੂੰ ਸਾਡੇ ਚੈਨਲ ਨੂੰ ਜਿਹੜੇ ਫਸਟ ਟਾਈਮ ਦੇਖ ਰਹੇ ਆ ਘੰਟੀ ਵਾਲਾ ਬਟਨ ਦੱਬ ਦਿਓ ਲਾਲ ਜਿਹਾ ਥੱਲੇ ਨਿੱਕੀ ਡੱਬੀ ਆਉਂਦੀ ਹੈ ਸਬਸਕ੍ਰਾਈਬ ਲਿਖਿਆ ਆ ਉਹ 'ਤੇ ਟੱਚ ਮਾਰੋ ਜਦੋਂ ਸਾਡੀ ਨਵੀਂ ਇੱਕ ਤੁਹਾਡੇ ਥੱਲੇ ਵੀਡੀਓ ਪਹੁੰਚੂਗੀ ਤੁਹਾਡੇ ਤੱਕ ਜਦੋਂ ਸਬਸਕ੍ਰਾਈਬ ਕਰਤਾ ਸਾਡੀ ਹਰੇਕ ਵੀਡੀਓ ਹਰੇਕ ਐਕਟੀਵਿਟੀ ਤੁਹਾਡੇ ਤੱਕ ਪਹੁੰਚੂਗੀ ਠੀਕ ਆ ਅਤੇ ਕਮੈਂਟ ਤੁਸੀਂ ਕਰਦੇ ਹੋ ਸਾਰੇ ਜਣੇ ਬਹੁਤ ਵਧੀਆ ਕਮੈਂਟ ਕਰਦੇ ਹੋ ਠੀਕ ਆ ਅਤੇ ਇੱਕ ਵਾਰੀ ਇੱਕ ਜਣਾ ਜ਼ਰੂਰ ਕਮੈਂਟ ਕਰਕੇ ਕਿਹੋ ਕਿ ਮਨਪ੍ਰੀਤ ਦਾ ਤਾਂ ਪੂਰਾ ਜਲੂਸ ਕੱਢਿਆ ਅੱਜ ਠੀਕ ਆ ਆਪਾਂ ਸਿੰਪਲ ਹੀ ਹਾਂ ਠੀਕ ਆ ਅਤੇ ਰਾਤ ਨੂੰ ਹਾਂ ਆਪਾਂ ਸਿੰਪਲ ਜਿਹੀ ਹਾਂ ਮਨਪ੍ਰੀਤ ਵੀ ਸਿੰਪਲ ਆ अगले पार्ट दे विच ठीक आ सारे जाने चैनल नूं जरूर सबसक्राइब कर दिओ लाइक रिकमेंड करके जरूर दस्यो कि साडी बक बक किवें लगी तुहानूं ओके सति श्री अकाल बाई लव यू आ बाय असीं जावड़ीए लेट हो जांदे आ ओके फिर एंट्री करदे आ आपां जाके उत्थे देखते हैं कि एंट्री किदा होंगी है आओ फिर सारे जुड़े रहो ठीक है ओके बाय सत श्री अकाल लव यू बाय बाय।